बिस्मिल्लाहिर्रहमानिर्रहीम अस्सलाम वालेकुम मेरे बहन भाई वाले तुम खुश खुशियां तो बाद रखे तेरा अपना चैनल मुनीरा हैप्पी फैमिली ब्लॉग चैनल सब्सक्राइब नहीं किया सब्सक्राइब करो जो बेल आइकन का बटन जरूर प्रेस करो साडी हर वीडियो नोटिफिकेशन मेरे बहन भाइयों तक बरवकत पहुंचदा रहे। अच्छा जी अज की वीडियो कुछ इस तरह की है, अल्लाह पाक का शुक्र भी गां जड़ा भी अगला दिन देखने मिलिया। अल्लाह पाक सब तंदुरुस्ती देवे सेहत देवे अपने समान च रखे आमीन आमीन सुमा आमीन। एक बेटी मेरी बेटी का कल भी दसान बेटे को पैगाम आया सी भी अम्मी जी उन्होंने वास्ते भैन वास्ते दुआ करियो, वो बेटी का भी मेरे तरह परेट होया हुआ बेचारी का, तो अल्लाह पाक को बेटी भी तंदुरुस्ती देवे सेहत देवे जिन्हें बीमार है अल्लाह तला सब न कामले शिफा देवे, तो किसी सदके अल्लाह तला मैनू भी तंदुरुस्ती सेहत देवे शुक्र अल्लाह का। अल्लाह पाक का बहुत शुक्र अलहमदुल्ला अगे न काफ़ी बेहतर हाँ, तो जो थोड़ा जहा दुख रह गया वह भी हट जाना वा, तो अल्लाह तला सब तंदुरुस्ती सेहत देवे। हना हना देखे बेटा बार दरबार खड़कन डे परेशान होना, तो अल्लाह पाक का शुक्र आ। तो मैं चलो थोड़ा जहाँ उन्होंने भी होकर कम कुम कराव आ। देखो इतना ना मोहम्मद दूसरा मोहम्मद अली तो नाया फातमा मिट्टी मिट्टी हैगी बहुत ज्यादा मिट्टी जी फिर सैडा तो भी किरती है दुआरा ना भी तो इस तरह की सारी ना किरती है। तो मैं सारा पहले मेज़ में इतना साफ करा साफ करके कपड़ा मार लवान रख दी समान चक्कर शुक्र अल्लाह का। अल्लाह पाक ने मैं अपने नैने प्रैण किया वा काम करने जो करने जो भी किया वा अल्लाह तला मखा ही ना किसी का भी मेरे भैन भाई करे तो अल्लाह तला सब तंदुरुस्ती देवे सेहत देवे जिन्या मेरिया भैन मैंने देख दियाँ वा अल्लाह तला सब के कारोबार च बरकत पावे तो तंदुरुस्ती सेहत देवे तो रिजके हिलाल देवे आमीन आमीन सुमा आमीन। तो अच्छा जी हूँ मैं ना मेज लिया साफ कर तो बाकी जेडे उधरली साइड साफ कर दी झाड़ू लिया रखा कि इतने कल धनिया कट के रखिया तो मोहम्मद अली ने चक के सारा ना नीचे ढेरी कर दिता तो झाड़ू काफ़ी लम्मा वा तो खड़ी खड़ी होकर फिर जाना वा तो मैं झाड़ू फेर देव इतनी शायद तो इतना सारा खिले कोई कचरा वगैरह सारा कट दें क्योंकि हजे सारे मुकम्बल होंगे थले कुछ लगू पक्के होंगे तो फिर ही आ मेरे रेता मुकनी नहीं तो उदा रेता नहीं मुकनी हैगी रेता नहीं मुकनी हैगी रेता ही रेता फिर होंगी इदा। मैं तो कहा चलान में इतने ना ये सू थोड़ी जी इटा ला दे जी मिट्टी जी भी चलो मिट्टी तो ना आऊगी ना तो इटा ला दे इधरली साइड से तो कुछ उधरली साइड से अभी कल आईया सी उत्थे बैठने वास्ते चलो चारपाई बंदा डाल लेंदा वा तो चारपाई मैं हूँ हनानू कहा हनान जाके डा के आया वा चारपाई बिछा के आया वा तो यह जी सवाह जी मेरे भैन भाई जो हूँ गांव में सब्जी बीजनी ना यह सवाह जी बड़ी वो कम आनी है क्योंकि खाद तो बगैर मेरे भैन भाई हूँ तीन देखते हैं लसन में खाद तो बगैर वेला माशाला डेढ़ा मोटा हूँ सी सवाह जी हूँ गांह लसन के काम आया करनी है मैं गट्टू पा पा रखी जाएगी पत्थ पाथियां लिया पाथियां की अग जा ली थी। अच्छा जी मैं चूल्हा इधर इधर साइड साफ कर दूँ तो इधरों हनान को सवेरे कचरा वगैरह इधर सारा सुकया वा सुकया मैं चक पता जी बाहर सुट तो हनान को हम कहूँगी सवाह जी पा के ना गट्टू च रख दी गट्टू रख दे इधर सारा मैं मोटा मोटा भावें मेरे भैन भाई रेता ही आ तो कहते जिते सफाई आ उत्थे खुदाई अल्लाह तला रिजक भी उत्थे दिंदा वा तो हूँ इन्होंने अबू ने भेज दी कुछ राशन खत्म होया हुआ वा तो जाके राशन लैके आने थोड़ा बहुत तो फिर मैं अपने भैन भाइयों भी शेयर करूँगी तो अल्लाह पाक सब न रिजक हिलाल देवे तो तंदुरुस्ती देवे सेहत देवे तो हम झाड़ू सारा फेर लें फेर के जेडे जेडे होर काम दूसरा मोहम्मद अली भी रोन लग पाया वा सुता पिया उठा वा तो हूँ उन्होंने भुख लगी हुई है मेरे भैन भाई देख के बड़ा खिड़ता वा हसदा वा तो मोहम्मद दसरा मोहम्मद अनश तो नया फातमा ना एक दूजे इन्ना लड़ते है ना लड़ते पिछे भजदा वो जाके वाल पट्टा फिर वे भैन का देख प्यारा माना प्यार। अच्छा जी उधरली साइड से जो झाड़ू चूल्हे वाली साइड सारा दे आई हूँ बरांडे में ना हजे मैंने बेटी सारा जो सारा क्लोज कर दी ना ना झाड़ू चक तो पता बाल्टी चक बाल्टी चक मोहम्मद अली अरसलान मोहम्मद अली लैके आई उरे अरसलान कपड़े जेडे कल धोते क्लोज करने क्लोज कर दे झाड़ू वगैरा दे सारा दे के फिर इंशाल्लाह जे होर काम होंगे तो फिर करा सराने कल छाड़े धोते मैं धुप के उ रखदा जे जिन्हें छाड़े चाड़ने सराने देखो इतनी इटा कल लाइया उधरली साइड के अरसलान है दिल्ली साइड के बहुत सारे चूल्हे के कोल भी इटा ला के दे
ਮਿੱਟੀ ਦੇਖੋ ਨਾ ਇੱਥੇ ਲੱਗ ਗਈ ਹੁਣ ਕੱਲ ਤੇ ਮਿੱਟੀ ਨਹੀਂ ਇੰਨੀ ਉੱਡਦੀ ਹੈਗੀ ਹੁਣ ਇੱਧਰ ਇੱਧਰ ਛੱਡ ਪੁੱਤ ਲੱਗੀਆਂ ਤੇ ਮਿੱਟੀ ਨਹੀਂ ਇੰਨੀ ਉੱਡਦੀ ਉੱਥੇ ਸਾਨੂੰ ਚੁੱਲ੍ਹੇ ਦੁਆਲੇ ਇੱਟਾਂ ਲੱਗ ਸਾਰੀਆਂ ਹੁਣ ਸਾਰਾ ਮੈਂ ਕੱਟ ਦੇ ਲੈਣੀ ਦੇਖ ਕੇ ਤੇ ਫਿਰ ਇਨਸ਼ਾਅੱਲਾ ਜੋ ਅਗਲਾ ਸੀਨ ਹੋਇਆ ਤੇ ਇਸ ਤੋਂ ਬਾਅਦ ਰੂਟੀਨ ਦੀ ਮੈਂ ਆਪਣੇ ਭੈਣ ਭਰਾਵਾਂ ਨਾਲ ਸ਼ੇਅਰ ਕਰਨ ਲਈ ਹਾਂ ਵੀ ਜੋ ਅੱਜ ਕੰਮ ਕਾਰ ਕਰਨ ਲਏ ਹਾਂ ਤੇ ਮੈਂ ਕਿਹਾ ਚੱਲ ਆਪਣੇ ਭੈਣ ਭਰਾਵਾਂ ਨਾਲ ਸ਼ੇਅਰ ਕਰ ਲਵਾਂ ਅੱਜ ਮੇਰੇ ਭੈਣ ਭਾਈ ਥੋੜ੍ਹੀ ਜਿਹੀ ਮੈਂ ਠੀਕ ਹਾਂ ਭੈਣ ਭਾਈ ਨੂੰ ਪਤਾ ਵੀ ਮੈਂ ਠੀਕ ਨਹੀਂ ਸੀ ਹੈਗੀ ਬੜੇ ਦਿਨਾਂ ਬਾਅਦ ਵੀ ਹੈ ਨਾ ਅੱਜ ਮੈਂ ਸੁਬਹਾ ਦੀ ਰੂਟੀਨ ਦਾ ਆਪਣਾ ਵੀ ਵਲੋਗ ਬਣਾਉਣ ਲੱਗੀ ਹਾਂ ਅਤੇ ਮੈਂ ਕਿਹਾ ਚਲੋ ਨਾਲੇ ਅੱਜ ਆਪਣਾ ਕੰਮ ਕਰਦੇ ਨਾਲ ਨਾਲ ਅਤੇ ਕੋਈ ਮਰੀ ਬੇਟੀ ਫਿਰ ਇਕੱਲੀ ਹੁੰਦੀ ਆ ਫਿਰ ਕੋਈ ਨਹੀਂ ਕੰਮ ਹੁੰਦਾ ਹੈਗਾ ਇੰਨਾ ਜ਼ਿਆਦਾ ਅਤੇ ਮੈਂ ਕਿਹਾ ਚੱਲ ਅੱਜ ਨਾਲ ਮਾਂ ਵੀ ਇਹਨਾਂ ਹਿੰਮਤ ਮਰਵਾਉਂਦੀ ਹਾਂ ਸ਼ੁਕਰ ਅੱਲਾ ਦਾ ਅੱਲਾ ਪਾਕ ਦਾ ਬਹੁਤ ਸ਼ੁਕਰ ਅੱਲਾ ਨੇ ਮੈਨੂੰ ਤੰਦਰੁਸਤੀ ਦਿੱਤੀ ਸਿਹਤ ਦਿੱਤੀ ਅੱਗੇ ਨੂੰ ਹੌਲੀ ਹੌਲੀ ਮੇਰੇ ਭੈਣ ਭਾਈ ਤੁਰਾਂਗੇ ਫਿਰਾਂਗੇ ਕੰਮ ਕਰਾਂਗੇ ਅਤੇ ਕੁਛ ਆਪਣੇ ਥਾਂ 'ਤੇ ਜਿਸਮ ਹੋਊਗਾ ਅਤੇ ਹੁਣ ਹੈ ਨਾ ਸਾਰਾ ਕਚਰਾ ਵਗੈਰਾ ਮੈਂ ਹਨਾਨ ਨੂੰ ਦਿੰਦੀ ਪਾ ਕੇ ਅਤੇ ਹਨਾਨ ਜਾ ਕੇ ਸਿੱਟ ਕੇ ਆਉਂਦਾ ਅਤੇ ਜਿਹੜਾ ਅਗਲਾ ਕੁਛ ਸੀਨ ਹੋਇਆ ਤੇ ਉਹ ਨਾਇਆ ਫਾਤਮਾ ਲੈ ਕੇ ਆ ਗਈ ਉਹ ਨਾਇਆ ਫਾਤਮਾ ਲੈ ਕੇ ਆ ਗਈ ਮੇਰੀ ਨਾਇਆ ਫਾਤਮਾ ਉਹ ਤੇਰੀ ਘੁੰਮੀ ਜੀ ਝਾੜੂ ਮੈਂ ਦਿੱਤਾ ਵਾ ਹਨਾਨ ਬੇਟਾ ਚੱਕ ਕੇ ਕਚਰਾ ਵਗੈਰਾ ਸੁੱਟਾ ਆ ਅਤੇ ਨਾਸ਼ਤਾ ਅਲਹਮਦੁਲਿਲਾ ਕਰ ਲਿਆ ਵਾ ਕਿਉਂਕਿ ਰਾਤ ਦਾ ਸਾਲਨ ਬਣਿਆ ਹੋਇਆ ਸੀ ਅਤੇ ਉਹਦੇ ਨਾਲ ਨਾਸ਼ਤਾ ਕਰ ਲਿਆ ਵਾ ਚਾਹੇ ਜਿਹੜੀ ਮੈਂ ਫਿੱਕੀ ਕਰ ਦਿੱਤੀ ਫਿੱਕੀ ਪੀਣ ਲੱਗ ਪਈ ਹਾਂ ਚਾਹੇ ਅਤੇ ਮਿੱਠਾ ਵਗੈਰਾ ਹੁਣ ਬਿਲਕੁਲ ਨਹੀਂ ਕੋਈ ਖਾਣੀ ਹੈਗੀ ਅਤੇ ਦੂਸਰਾ ਚਾਹੇ ਜਿਹੜਾ ਕੱਪ ਵਾ ਇੱਕ ਉਹ ਹਲਕੀ ਜਿਹੀ ਪੱਤੀ ਪਾ ਕੇ ਅਤੇ ਫਿੱਕੀ ਪੀਣੀ ਹੁੰਦੀ ਹੈ ਅਤੇ ਦੂਸਰਾ ਹੈ ਨਾ ਆਹ ਤੁਹਾਡੇ ਵਾਸਤੇ ਲਿਆਉਂਦਾ ਵਾ ਇੱਕ ਤੋਹਫਾ ਨਾ ਦੇਬੂ ਇਹ ਇਸਤਰੀ ਆਪਣੀ ਗਾਂ ਦੀ ਟੁੱਟ ਗਈ ਸੀਗੀ ਡਿੱਗੀ ਸੀ ਥੱਲੇ ਮੁੱਠ ਅਤੇ ਮੁੱਠ ਟੁੱਟ ਗਿਆ ਇਸਤਰੀ ਟੁੱਟ ਗਈ ਆ ਇਹਦੇ ਨਾਲ ਜਾ ਕੇ ਨਾ ਇਸਤਰੀ ਦੇ ਕੇ ਆਵੋ ਅਤੇ ਕਿਉਂਕਿ ਕਿਤੇ ਖੜ੍ਹੇ ਟਾਈਮ ਵੀ ਤੁਹਾਨੂੰ ਜਾਣਾ ਪੈਂਦਾ ਵਾ ਅਤੇ ਕੱਪੜੇ ਇਸਤਰੀ ਹੋਣ ਤਾਂ ਫਿਰ ਹੀ ਬੰਦਾ ਜਾ ਕੇ ਗਿਆ ਮੇਰੇ ਭੈਣ ਬਈਓ ਕਹਿੰਦੇ ਹੁੰਦੇ ਦੂਸਰਾ ਨਾ ਮਰਦਾਂ ਦੇ ਵਿੱਚ ਜਾ ਕੇ ਬੈਠ ਸਕਦਾ ਕੱਪੜੇ ਇਸਤਰੀ ਕੀਤੇ ਹੋਣ ਸੋਹਣੇ ਪਾਏ ਹੋਣ ਅਤੇ ਵੱਟਾਂ ਦੇ ਭਰੇ ਪਾਏ ਹੋਣ ਤਾਂ ਫਿਰ ਮਰਦਾਂ ਵਿੱਚ ਜਾ ਕੇ ਬੈਠਾ ਤਾਂ ਨਹੀਂ ਸੋਹਣਾ ਲੱਗਦਾ ਹੈਗਾ ਅਤੇ ਆਹ ਇਸਤਰੀ ਸਾਨੂੰ ਦੋ ਲਿਆ ਕੇ ਬਣਵਾ ਕੇ ਠੀਕ ਹੈ ਠੀਕ ਠੀਕ ਹੈ ਜੀ ਠੀਕ ਹੈ ਠੀਕ ਹਾਂਜੀ ਅਤੇ ਇਸਤਰੀ ਬਣਵਾ ਲਿਆਉਂਦੋ ਅਤੇ ਇਹਨਾਂ ਦੇ ਲੈ ਕੇ ਆ ਗਏ ਸੌਦਾ ਦੁਕਾਨ 'ਤੇ ਭੇਜਿਆ ਸੀਗਾ ਮੈਂ ਕਿਹਾ ਜਾ ਕੇ ਭੱਜ ਕੇ ਸਾਨੂੰ ਥੋੜ੍ਹਾ ਬਹੁਤ ਰਾਸ਼ਨ ਲਿਆਉਂਦੋ ਜਿੰਨੀ ਕੁ ਹਿੰਮਤ ਆ ਜਿੰਨੀ ਗੁਜਾਇਸ਼ ਆ ਸ਼ੁਕਰ ਅੱਲਾ ਦਾ ਸ਼ੁਕਰ ਅੱਲਾ ਅੱਲਾ ਪਾਕ ਦਾ ਸ਼ੁਕਰ ਲੈ ਕੇ ਸਬਜ਼ੀ ਅਤੇ ਸਬਜ਼ੀ ਵੀ ਬਣਾਵਾਂਗੇ ਤਿਆਰ ਕਰਾਂਗੇ ਅਤੇ ਇਨਸ਼ਾ ਅੱਲਾ ਫਿਰ ਖਾਣੇ ਵਿੱਚ ਇਹ ਵੀ ਨਾਲ ਬਣਾਵਾਂਗੇ ਅਤੇ ਮੁਰਗਾ ਵੀ ਬੋਲੀ ਜਾਂਦਾ ਉੱਧਰ ਅਜ਼ਾਨਾ ਦੇਣ ਲੱਗਾ ਹੋਇਆ ਇਹ ਲੈ ਕੇ ਆਉਂਦੀ ਜੀ 5 ਕਿਲੋ ਚੀਨੀ ਅਤੇ ਪੱਤੀ ਦਾ ਪੂੜਾ ਬੇਟੀ ਨੇ ਇੱਕ ਬਾਹਰੋਂ ਭੇਜਿਆ ਆ ਪੱਤੀ ਅਤੇ ਉਹ ਪੱਤੀ ਪੂੜੀ ਅਸੀਂ ਪਾ ਕੇ ਪੀਦੀ ਚਾਹ ਮਜ਼ੇਦਾਰ ਬਣਦੀ ਆ ਸ਼ੁਕਰੀਆ ਉਸ ਦੀ ਦਾ ਅਤੇ ਸਾਰਿਆਂ ਦਾ ਸ਼ੁਕਰੀਆ ਜਿਹੜੇ ਜਿਹੜੇ ਮੇਰੇ ਸਪੋਰਟ 'ਚ ਖੜ੍ਹੇ ਅਤੇ ਘਰ ਵਾਸਤੇ ਲੈ ਕੇ ਆਉਂਦਾ ਨਾਲ ਸਰਫ ਕੱਪੜੇ ਤਾਂ ਮੇਰੇ ਭੈਣ ਵੀ ਪਤਾ ਵਾ ਕਿ ਰੋਜ਼ ਕਿਲੋ ਵਾਲਾ ਪੈਕਟ ਨਹੀਂ ਮਿਲਿਆ ਹੈਗਾ ਹਾਂਜੀ ਕਿਲੋ ਵਾਲਾ ਪੈਕਟ ਨਹੀਂ ਫਿਰ ਚਾਰ ਲੈ ਆਉਂਦੇ ਫਿਰ ਅੱਛਾ ਚਲ ਕੋਈ ਖੈਰ ਚਾਰ ਪੈਕਟ ਸਰਫ ਦੇ ਲੈ ਕੇ ਆਏ ਸ਼ੈਪੂ ਸ਼ੀਸ਼ੀ ਲੈ ਕੇ ਆਏ ਅਤੇ ਹਲਦੀ ਮੁੱਕੀ ਹੋਈ ਸੀਗੀ ਅਤੇ ਰੈੱਡ ਮਿਰਚ ਦੜਾ ਮਿਰਚ ਲੈ ਕੇ ਆਏ ਦੜੇ ਮਿਰਚ ਹਾਂਜੀ ਦੜਾ ਮਿਰਚ ਲੈ ਕੇ ਆਏ ਨਾਲ ਦੋ ਗਾਚੀਆਂ ਸਾਬਣ ਦੀਆਂ ਨਹਾਉਣੇ ਵਾਲੀਆਂ ਅਤੇ ਦੋ ਬਰਤਨ ਧੋਣ ਵਾਲਾ ਅਤੇ ਇਹ ਕੇਲੇ ਨਾਇਆ ਫਾਤਮਾ ਦਾਨਿਸ਼ ਨੂੰ ਦੇਤੇ ਨਹੀਂ ਦੇਣੇ ਆ ਜੀ ਦੇਣੇ ਹੈ ਹਾਂਜੀ ਇਹ 3 ਕਿਲੋ ਘੇ 3 ਕਿਲੋ ਘੇ ਹੋ ਲਿਆ ਹਾਂਜੀ ਸ਼ਮਾ ਘੇ ਆ 3 ਕਿਲੋ ਇੱਦਾਂ ਜੀ ਸਾਰੀਆਂ ਜਿਹੜੇ ਘਰ ਦਾ ਰਾਸ਼ਨ ਲੈ ਕੇ ਆਏ ਆ ਅਲਹਮਦੁਲਿਲਾ ਅੱਲਾ ਪਾਕ ਦਾ ਬੜਾ ਸ਼ੁਕਰ ਆ ਬੜਾ ਸ਼ੁਕਰ ਆ ਮੇਰੇ ਮਾਲਕ ਦਾ ਅੱਲਾ ਤਾਲਾ ਰਿਜ਼ਕ ਹਲਾਲ ਦੇਣ ਡਿਆ ਵਾ ਅਤੇ ਸ਼ੁਕਰ ਆ ਉਹਦੀ ਜ਼ਿਆਦਾ ਜਿਹੜੇ ਉਹ ਵੀ ਆ ਜਿਹੜੇ ਮੇਰੇ ਭੈਣ ਬਈ ਉਹ ਇੱਕ ਵਕਤ ਦੇ ਖਾਣੇ ਤੋਂ ਵੀ ਤੰਗ ਆ ਅਤੇ ਅੱਲਾ ਤਾਲਾ 3 ਟਾਈਮ ਦਿੰਦਾ ਵਾ ਬਹੁਤ ਸੋਹਣੇ ਦਿੰਦਾ ਵਾ ਇੱਜ਼ਤ ਹੀ ਦਿੰਦਾ ਵਾ ਸਭ ਨੂੰ ਦੇਵੇ ਰਿਜ਼ਕ ਹਲਾਲ ਦੇਵੇ ਅਤੇ ਕੱਲ੍ਹ ਡਰਮੀਆਂ ਧੋਤੀਆਂ ਸੀ ਦੋਨੋਂ ਅਤੇ ਇੱਕ ਦੇ ਵਿੱਚ ਤੈਬਾ ਬੇਟੀ ਕੋਲ ਤੈਬਾ ਦੇ ਬੇਟੀ ਦੇ ਸਹੁਰੇ ਕੋਲ ਜਿਹੜੇ ਚੌਲ ਅਸੀਂ ਹਰ ਸਾਲ ਲਈਦੇ ਆ ਅਤੇ ਐਤਕੀ ਵੀ ਲਿਆਉਂਦੇ ਸੀਗੇ ਅਤੇ ਕੁਛ ਤਾਂ ਮੇਰੀ ਭੈਣ ਇੱਕ ਦੀ ਉੱਥੇ ਜਿੱਥੇ ਫਤਿਹਪੁਰ ਰਹਿੰਦੀਆਂ ਆਈ ਉਹਦੀ ਨਾਲ ਮਾਨਤ ਆ ਉਹਨੂੰ ਇਹਨਾਂ ਦੇ ਕੱਲ੍ਹ ਨੂੰ ਜਾਣਗੇ ਤਾਂ ਜਾ ਕੇ ਉਹਨਾਂ ਦੀ ਮਾਨਤ ਦੇ ਕੇ ਆਉਣਗੇ ਅਤੇ ਇੱਕ ਦੀ ਹੋਰ ਦੀ ਮਾਨਤ ਆਈ ਹੋਈ ਆ ਉਹ ਵੀ ਜਾ ਕੇ ਮਾਨਤ ਉਹਨਾਂ ਨੂੰ ਪਹੁੰਚਾ ਕੇ ਆਉਣੀ ਆ ਅਤੇ ਕਿਉਂਕਿ ਮਾਨਤ 'ਚ ਖੁਸ਼ਾਂਤ ਨਹੀਂ ਹੋਣੀ ਚਾਹੀਦੀ ਹੈਗੀ ਉਹ ਅਗਲਿਆਂ 'ਤੇ ਤੋੜ ਮਾਨਤ ਪਹੁੰਚਣੀ ਚਾਹੀਦੀ ਹੈ ਕਿ ਮੇਰੇ ਭੈਣ ਬਈਓ ਮੈਂ ਇੱਕ ਨਾ ਦੂਸਰਾ ਨਾ ਦੇਖੂ ਤੀਸਰਾ ਨਾ ਦੇਖੂ ਕੋਈ ਨਾ ਦੇਖੂ ਖੁਦਾ ਦੇ ਖੌਫ ਤੋਂ ਡਰਨਾ ਚਾਹੀਦਾ ਅੱਲਾ ਤਾਂ ਦੇਖਦਾ ਨਾ ਸਭ ਨੂੰ ਬਿਲਕੁਲ ਮੇਰੇ ਮਾਲਕ ਦੀ ਜ਼ਾਤ ਤਾਂ ਦੇਖਦੀ ਨਾ ਸਭ ਨੂੰ ਉੱਤੋਂ ਕੋਈ ਲਗਾਉ ਨਹੀਂ ਹੈਗਾ ਬੇਸ਼ੱਕ ਬੇਸ਼ੱਕ ਅਤੇ ਉਹਨਾਂ ਦੀ ਮਾਨਤ ਵੀ ਦੇ ਕੇ ਆਵਾਂਗੇ ਅਤੇ ਫਿਰ ਇੱਕ ਡਰਮੀ 'ਚ ਪਾਉਂਦੇ ਹਾਂ ਚੌਲ ਅਤੇ ਰਾਸ਼ਨ ਜਿਹੜਾ ਮੈਂ ਆਪਣੇ ਭੈਣ ਭਾਈਆਂ ਨੂੰ ਦਿਖਾ ਦਿੱਤਾ ਵਾ ਅਤੇ ਇੱਕ ਜਿਹੜੀ ਮਰੀਆਂ ਬੇਟੀ ਵਾਲੀ ਡਰਮੀ ਆ ਮੈਨੂੰ ਮਾੜਾ ਜਿੱਦਣ ਲੰਘ ਜਾਂਦਾ ਕਹਿੰਦੇ ਜੀ ਮਰੀਆਂ ਬੇਟੀ ਵਾਲੀ ਡਰਮੀ ਅਤੇ ਨੀਚੇ ਵਾਲੀ ਵਿੱਚ ਪਾਉਂਦੇ ਚੌਲ ਅਤੇ ਇਹਦੇ ਵਿੱਚ ਨਾ ਕੱਪੜੇ ਜਿਹੜੇ ਨਾ ਇਹ ਮਰੀਆਂ ਕਹਿੰਦੀ ਸੀ ਅੰਮੀ ਜੀ ਤੈਅ ਲਾ ਕੇ ਨਾ ਅਤੇ ਕੱਪੜੇ ਰੱਖ ਲਓ ਕੱਪੜੇ ਰੱਖ ਦਿਓ ਵੀ ਸਾਰਿਆਂ ਦੇ ਵਿੱਚ ਕੱਪੜੇ ਕਲੋਜ਼ ਹੋ ਜਾ ਕਰਨਗੇ ਆ ਜਿਹਨਾਂ ਦੇ ਤੁਸੀਂ ਛਾੜੇ ਵੀ ਚਾੜਦੀ ਆ ਦੁਬਾਰਾ ਸਿਰਾਣਿਆਂ ਦੇ ਉੱਤੇ ਅਤੇ ਸਾਰੇ ਕੱਪੜੇ ਕਲੋਜ਼ ਕਰਕੇ ਰੱਖਦੇ ਕਿਉਂਕਿ ਕੱਪੜੇ ਜਿਹੜੇ ਨਾ ਫਿਰ ਇੱਕ ਥਾਂ ਪਏ ਹੋਣਗੇ ਨਾ ਅਤੇ ਦੂਸਰਾ ਫਿਰ ਟੈਨਸ਼ਨ ਨਹੀਂ ਹੁੰਦੀ ਹੈਗੀ ਅਤੇ ਮੈਂ ਲਾ ਲਾ ਕੇ ਸਾਰੇ ਕੱਪੜੇ ਰੱਖ ਦਿੰਦੀ ਇਹਦੇ ਵਿੱਚ ਅਤੇ ਸਿਰਾਣਿਆਂ ਦੇ ਛਾੜੇ ਵੀ ਚਾੜਦੀ ਅਤੇ ਅੱਛਾ ਜੀ ਮੇਰੇ ਭੈਣ ਬਈਓ ਇਹ ਸੀ ਸਾਡੀ ਅੱਜ ਦਾ ਛੋਟਾ ਜਿਹਾ ਵਲੋਗ
ਸਵੇਰ ਦੀ ਰੂਟੀਨ ਦਾ ਤੇ ਮੇਰੇ ਭੈਣ ਭਾਈਆਂ ਨੂੰ ਜੇ ਪਸੰਦ ਆਇਆ ਹੋਵੇ ਤੇ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਕਮੈਂਟ ਬਾਕਸ ਸਾਨੂੰ ਜ਼ਰੂਰ ਦੱਸੀ ਆਪਣੀਆਂ ਦੁਆਵਾਂ ਸਾਨੂੰ ਬਹੁਤ ਯਾਦ ਰੱਖੀਓ ਅਸੀਂ ਵੀ ਆਪਣੇ ਭੈਣ ਭਾਈਆਂ ਨੂੰ ਹਰ ਟਾਈਮ ਯਾਦ ਰੱਖਦੇ ਅੱਲਾ ਪਾਕ ਮੇਰੇ ਭੈਣ ਭਾਈਆਂ ਨੂੰ ਤੰਦਰੁਸਤੀ ਦੇਵੇ ਸਿਹਤ ਦੇਵੇ ਬਿਮਾਰਾਂ ਨੂੰ ਸ਼ਿਫਾ ਦੇਵੇ ਜਿਹੜਾ ਬੇਰੋਜ਼ਗਾਰ ਆ ਅੱਲਾ ਤਾਲਾ ਰੋਜ਼ ਦਾ ਵਸੀਲਾ ਦੇਵੇ ਜਿਹੜਾ ਬੇਉਲਾਦ ਅੱਲਾ ਤਾਲਾ ਨੇਕ ਔਰ ਸਾਲੀਆ ਔਲਾਦ ਦੇਵੇ ਜਿਹੜਾ ਬਿਮਾਰ ਅੱਲਾ ਤਾਲਾ ਕਾਮਲ ਸ਼ਿਫਾ ਦੇਵੇ ਜਿਹੜਾ ਬੇਘਰ ਅੱਲਾ ਤਾਲਾ ਬੈਠਣ ਦੀ ਛੱਤ ਦੇਵੇ ਸਭ ਨੂੰ ਰਿਜ਼ਕ ਹਲਾਲ ਦੇਵੇ ਤੇ ਸਭ ਦੇ ਬੱਚਿਆਂ ਨੂੰ ਅੱਲਾ ਤਾਲਾ ਨੇਕ ਹਦਾਇਤ ਦੇਵੇ ਤੇ ਨੇਕੀ ਦੇ ਰਸਤੇ ਲਾਵੇ ਤੇ ਮਾਂ ਬਾਪ ਦਾ ਫਰਮਾਨਬਰਦਾਰ ਬਣਾਵੇ ਤੇ ਕਿਸੇ ਸਦਕੇ ਅੱਲਾ ਤਾਲਾ ਮੇਰੇ ਬੱਚਿਆਂ ਨੂੰ ਵੀ ਨੇਕ ਬਣਾਵੇ ਆਮੀਨ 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 ਸੁਮਾਮੀਨ ਤੇ ਤਮਾਮ ਮੇਰੇ ਯੂਟਿਊਬ ਫੈਮਿਲੀ ਜੀ ਮੈਨੂੰ ਦੇਖਦੀ ਉਹਨਾਂ ਦਾ ਦਿਲ ਤੋਂ ਸ਼ੁਕਰੀਆ ਤੇ ਮੇਰੇ ਭੈਣ ਭਰਾਵਾਂ ਦਾ ਤੇ ਫਿਰ ਮਿਲਾਂਗੇ ਨੈਕਸਟ ਵੀਡੀਓ ਵਿੱਚ ਸਾਨੂੰ ਇਜਾਜ਼ਤ ਅੱਲਾ ਹਾਫਿਜ਼ ਅੱਲਾ ਹਾਫਿਜ਼।